आज जिला फिरोजपुर के सहदी कस्बा मंदोद के गांव सुंदर वाले जुगा में उस समय दहशत फैल गई जब सुभाष नामक नौजवान को उसके खेतों में गांव के कुछ लोगों की तरफ से हथियारों के साथ जान से मारने की नीयत के साथ हमला किया गया। जानकारी देते पारिवारिक सदस्यों ने बताया कि वह खेत में धान की फसल लगा रहा था, वहीं कुछ लोगों ने उस पर हमला कर दिया जिसमें सुभाष गंभीर रूप से जख्मी हो गया और खून के साथ लथपथ हुए सुभाष को फिरोजपुर के बागी अस्पताल में दाखिल करवाया गया जहां उसका इलाज चल रहा है। उधर मौके पर पहुंची पुलिस ने मौका देखते हुए पारिवारिक सदस्यों के बयानों पर मामला दर्ज कार्रवाई शुरू कर दिया। मेरा नाम है अंजू। ਕਿਹੜੇ ਪਿੰਡ ਦਾ ਜੀ? ਅਸੀਂ ਸੁੰਦਰਾਂ ਚ ਗਿਆ ਤੋਂ। ਕੀ ਗੱਲ ਹੋਈ? ਕਿਸ ਗੱਲਾਂ ਲੜਾਈ ਹੋਈ ਤੁਹਾਡੀ? ਸਾਡੀ ਸਰ ਪਹਿਲੀ ਤੋਂ ਲੜਾਈ ਹੋਈ ਸੀ। ਸਾਡੇ ਨੂੰ ਆਉਂਦੇ ਸੀ ਵੀ ਝੋਨੇ ਨੂੰ ਪਾਣੀ ਨਹੀਂ ਲਾਣਾ, ਨਹੀਂ ਤਾਂ ਅਸੀਂ ਤੁਹਾਡਾ ਝੋਨਾ ਲਾ ਦਿਆਂਗੇ। ਠੀਕ ਹੈ ਜੀ। ਤੇ ਇੱਕ ਸਾਡੇ ਵੱਟਾਂ ਦਾ ਰੋਲਾ ਸੀ ਪਹਿਲਾਂ ਹੀ। ਤੇ ਕਿਵੇਂ ਹੁਣ ਮਜੀ ਕਿੰਨੇ ਜਣੇ ਸੀਗੇ ਨਾਲ? ਜਿਹੜੇ 5 ਜਣੇ ਸੀ। ਠੀਕ ਹੈ। ਤੇ ਇੱਕ ਕਿੱਥੇ ਕਿੱਥੇ ਉਹਨਾਂ ਨੇ ਸੱਟਾਂ ਸੱਟਾਂ ਮਾਰੀਆਂ? ਕਿੰਨੇ ਕਿੰਨੇ? ਇਹ ਪਹਿਲਾਂ ਤਾਂ ਸਾਡੇ ਨਾਲ ਮੇਰੇ ਤੇ ਡੈਡੀ ਨਾਲ ਹੱਥੋਂ ਪਾਈ ਹੋਈ ਉਹਨਾਂ ਦੀ, ਤੇ ਇਹ ਤਾਂ ਬਾਅਦ ਤੇ ਆਏ ਨੇ। ਅਸੀਂ ਤਾਂ ਸਵੇਰ ਦਾ ਟਾਈਮ ਸੀ, ਅਸੀਂ ਤਾਂ ਝੋਨਾ ਲਾਣ ਆਏ ਸੀ। ਹੁਣ ਪ੍ਰਸ਼ਾਸਨ ਕੋਲ ਕੀ ਚਾਹੁੰਦੇ ਹੋ ਤੁਸੀਂ? ਇਨਸਾਫ ਚਾਹੁੰਦੇ। ਇਨਸਾਫ ਚਾਹੁੰਦੇ ਹੋ? ਹਾਂਜੀ। ਮਾਮਲਾ ਕੀ ਸੀਗਾ ਸਰ, ਜਿਹੜਾ ਲੜਾਈ ਝਗੜਾ ਹੋਇਆ ਸੀਗਾ? ਜਿਹੜਾ ਸੁਭਾਸ਼ ਪੁੱਤਰ ਸਤਪਾਲ ਕੁਝ ਦਿਨ ਪਹਿਲਾਂ ਆਪਣੇ ਖੇਤ 'ਚ ਗਿਆ ਸੀ ਝੋਨਾ ਲਾਉਣ, ਉੱਥੇ ਉਹਦਾ ਦੂਜੀ ਪਾਰਟੀ ਨਾਲ ਉਹਦੇ ਭਰਾ ਹੀ ਲੱਗਦੇ ਨੇ ਰਿਸ਼ਤੇਦਾਰੀ 'ਚ, ਉੱਥੇ ਉਹਨਾਂ ਉੱਥੇ ਲੜਾਈ ਝਗੜਾ ਆਪਸ 'ਚ ਹੋ ਗਿਆ, ਜਿਸ ਕਰਕੇ ਉਹਨਾਂ ਨੇ ਹਮ ਮਸ਼ਵਰਾ ਹੋ ਕੇ ਸਤਪਾਲ ਸੁਭਾਸ਼ ਦੇ ਸੱਟਾਂ ਮਾਰੀਆਂ, ਜੋ ਕਿ ਕਾਫੀ ਡੇਂਜਰਸ ਟੂ ਲਾਈਫ ਸੱਟ ਸੀਗੀ, ਜਿਹਦੇ ਕਰਕੇ ਡਾਕਟਰ ਸਾਹਿਬ ਨੇ ਲਿਖਿਆ ਵੀ ਇਹ ਸੱਟਾਂ ਜਿਹੜੀਆਂ ਹੈ 307 ਦਾ ਮੁਕੱਦਮਾ ਅਸੀਂ ਦਰਜ ਕੀਤਾ। ਅੱਛਾ, ਦੋਸ਼ੀ ਹਰ ਫਰਾਰ ਨੇ ਕੇ ਅਰੈਸਟ ਕਰ? ਦੋਸ਼ੀ ਹਜੇ ਫਰਾਰ ਨੇ, 5 ਦੋਸ਼ੀ ਨੇ ਬਾਈ ਨੇ, ਅਸੀਂ ਜਲਦ ਤੋਂ ਜਲਦ ਅਸੀਂ ਫੜਨਾ। ਫਿਰੋਜ਼ਪੁਰ ਸੇ ਅਮਨਦੀਪ ਸ਼ਰਮਾ ਕੀ ਰਿਪੋਰਟ, ਲਾਈਵ ਭਾਰਤ।